doesn't fall from art. She's waiting for love to be realized. I'll send her my heart covered as a gift and hope that you'll take it into. Oh, that's a nice place. Beautiful day and beautiful water. It's a low tide. Hi guys, sat sri akal, adab, namaste. This is a Glen Davan boy. So guess karo main kithe hain? I'm here at the Maketu. Maketu is a beautiful place, beautiful town. It's not far from Thoranga. It's 20 kilometers I think from Thoranga. ਤੇ ਤੁਸੀਂ ਵੀ ਜ਼ਰੂਰ ਇੱਥੇ ਆਓ, ਬਹੁਤ ਹੀ ਸੋਹਣਾ ਟਾਊਨ ਆ ਜਿੱਥੇ ਮੈਂ ਆਪਣੀ ਵੈਨ ਪਾਰਕ ਕੀਤੀ ਆ। ਕੋਈ ਵੀ ਨਹੀਂ ਹੈਗਾ ਅਰਾਊਂਡ, ਸਿਰਫ ਵਾਟਰ ਹੀ ਆ। ਓਨਲੀ ਦ ਵਾਟਰ ਇਜ਼ ਅਰਾਊਂਡ ਮਾਈ ਵੈਨ। ਸੋ ਬਿਊਟੀਫੁਲ ਪਲੇਸ। ਮੋਸਟਲੀ ਪੀਪਲ ਕਮ ਹੇਅਰ ਫॉर ਕੈਚ ਪਿਪੀ ਐਂਡ ਓਸਟਰ। ਜਿਹੜੇ ਮੇਰੇ ਵੀਰ ਭਰਾ ਇੰਡੀਅਨ ਹੈ, ਮੈਂ ਉਹਨਾਂ ਨੂੰ ਦੱਸਦਾ ਕਿ ਓਸਟਰ ਪਿਪੀ ਕੀ ਹੁੰਦਾ ਵਾ। ਇਹ ਸੀ ਫੂਡ ਆ। ਆਈ ਵਿਲ ਸ਼ੋ ਯੂ, ਜਸਟ ਵੇਟ, ਆਈ ਕੈਨ ਫਾਈਂਡ ਪਿਪੀ। ਮੈਂ ਪਿਪੀ ਲੱਭ ਲਾਂ ਜਾਂ ਓਸਟਰ ਤੁਹਾਨੂੰ। This is pipi. And where's the oyster? Where's the oyster shell? मैं तानू oyster shell भी दिखाऊंगा। Hey, where's the oyster shell? Oh, come on. Oh yeah. The oyster shell. So yeah. ਆ ਹੈਗਾ ਵਾ ਓਸਟਰ ਸ਼ੈਲ। ਇਹਦੇ ਵਿੱਚ ਮੀਟ ਹੁੰਦਾ ਵਾ। ਉਹਨੂੰ ਓਪਨ ਕਰਕੇ ਤੁਸੀਂ ਰॉ ਵੀ ਖਾ ਸਕਦੇ ਜੀ ਮੀਟ ਸਿੱਧਾ। ਤੇ ਐਂਡ ਦਿਸ ਇਜ਼ ਅ ਪਿਪੀ। ਇਹਨੂੰ ਪਿਪੀ ਕਹਿੰਦੇ ਆ। ਐਂਡ ਯੂ ਕੈਨ ਓਪਨ ਅਪ, ਓਪਨ ਕਰ ਸਕਦੇ। ਇਹਦੇ ਵਿੱਚ ਮੀਟ ਹੁੰਦਾ ਵਾ। ਹੁਣ ਤੇ ਖਾਲੀ ਆ, ਇਟਸ ਐਮਟੀ, ਬਟ ਤੁਸੀਂ ਇਹਨੂੰ ਜਦੋਂ ਤੁਸੀਂ ਪਾਣੀ ਦੇ ਵਿੱਚ ਜਾ ਕੇ ਜਾਓਗੇ, ਪਾਣੀ ਦੇ ਵਿੱਚ ਪਿਪੀ ਲੱਭੋਗੇ, ਉਹ ਵੱਡੀ ਹੁੰਦੀ ਆ। ਅਤੇ ਉਹਨੂੰ ਓਪਨ ਕਰੋ, ਉਹਦੇ ਵਿੱਚ ਮੀਟ ਹੁੰਦਾ ਵਾ। ਤੁਸੀਂ ਰॉ ਵੀ ਖਾ ਸਕਦੇ ਜੇ, ਤੁਸੀਂ ਭੁੰਨ ਕੇ ਵੀ ਖਾ ਸਕਦੇ ਜੇ। ਸੋ ਦਿਸ ਇਜ਼ ਏ ਪਿਪੀ ਐਂਡ ਦੈਟਸ ਦਾ ਓਸਟਰ। ਅਤੇ ਜਿਹੜੇ ਉਹ ਵਾ ਉੱਧਰਲੇ ਪਾਸੇ, ਦੈਟਸ ਅ ਡਕ ਸ਼ੂਟਿੰਗ ਏਰੀਆ। ਯੂ ਕੈਨ ਗੋ ਦੇ ਐਂਡ ਕਿਲ ਦ ਡਕਸ ਵਿਦ ਦ ਗਨ। ਅਤੇ oh, heaps of people coming now here. I can see some caravans there. So you guys should come here and enjoy your life. I'm working 5 days. 2 days I'm trying to give a time to my soul. So you should come here. Don't work too hard. Just work 5 days, and 2 days you should enjoy your life. Life is too short, bro. Too short. ਲਾਈਫ ਬਹੁਤ ਛੋਟੀ ਹੈ। ਜਿਨ੍ਹਾਂ ਨੇ ਲਾਈਫ ਇੰਜੋਏ ਕਰਨੀ ਹੈ, ਜਿਨ੍ਹਾਂ ਨੇ ਕੁਛ ਲਾਈਫ 'ਚ ਕਰਨਾ, ਉਹਨਾਂ ਵਾਸਤੇ ਬਹੁਤ ਛੋਟੀ ਆ। ਪਰ ਜਿਨ੍ਹਾਂ ਨੇ ਕੁਛ ਨਹੀਂ ਕਰਨਾ, ਇੰਜੋਏ ਨਹੀਂ ਕਰਨਾ, ਸਿਰਫ 7 days work, ਲਾਈਫ ਇਜ਼ ਟੂ ਲੌਂਗ ਫॉर them. ਸਾਰਾ ਦਿਨ ਜਿਨ੍ਹਾਂ ਨੇ ਲਾਈਫ ਕੱਟਣੀ ਆ, ਮਾਨਣੀ ਨਹੀਂ ਹੈ, ਕੱਟਣੀ ਆ, ਬਤਾਉਣੀ ਆ। ਜਿਹੜੇ ਸਿਰਫ ਲਾਈਫ ਬਿਤਾਉਣ ਆਏ ਆ, ਕੱਟਣ ਆਏ ਆ, ਉਹਨਾਂ ਵਾਸਤੇ ਜ਼ਿੰਦਗੀ ਬਹੁਤ ਲੰਮੀ ਆ। ਰੋਜ਼ ਹੀ ਦੁੱਖ, ਰੋਜ਼ ਹੀ ਧੱਕੇ, ਰੋਜ਼ ਹੀ ਅਫਸੋਸ, ਰੋਜ਼ ਹੀ ਆਪਣੀ ਜ਼ਿੰਦਗੀ ਨੂੰ ਕੋਸਣਾ। ਉਹ ਸੋ ਉਹਨਾਂ ਵਾਸਤੇ ਲਾਈਫ ਬਹੁਤ ਹੀ ਲੰਮੀ ਆ। ਬਟ ਜਿਨ੍ਹਾਂ ਨੇ ਕੁਛ ਕਰਨਾ ਵਾ, ਜਿਨ੍ਹਾਂ ਨੇ ਇੰਜੋਏ ਕਰਨੀ ਆ ਲਾਈਫ, ਐਂਡ ਜਾਂ ਕੁਛ ਕਰਨਾ ਚਾਹੁੰਦੇ ਆਪਣੀ ਕਮਿਊਨਿਟੀ ਵਾਸਤੇ, ਆਪਣੇ ਲੋਕਾਂ ਵਾਸਤੇ, ਆਪਣੇ ਫੈਮਿਲੀ ਵਾਸਤੇ, ਆਪਣੇ ਜਾਂ ਉਹਨਾਂ ਵਾਸਤੇ ਲਾਈਫ ਬਹੁਤ ਛੋਟੀ ਆ। ਸੋ ਵਾਈ ਆਮ ਟਾਕਿੰਗ ਲਾਈਕ ਦੈਟ? ਫੱਕ, ਦਿਸ ਇਜ਼ ਨਾਟ ਮਾਈ I'm not a teacher. So yeah, so everybody please like my video, share my video, and ਜਿਹੜੇ ਮੇਰੇ ਵੀਰ ਭਰਾ ਮੇਰੇ ਵੀਡੀਓ ਨਹੀਂ ਵੇਖਦੇ ਜਾਂ ਜਿਨ੍ਹਾਂ ਨੇ ਵੇਖੀ ਨਹੀਂ ਹੈ, ਜਿਹੜੇ ਪਹਿਲੀ ਵਾਰ ਵੇਖ ਰਹੇ ਆ, ਉਹਨਾਂ ਨੂੰ ਮੈਂ ਦੱਸਦਾ ਕਿ ਮੇਰਾ ਨਾਮ ਹੈਗਾ ਵਾ ਗਲੇਨ ਸਿੰਘ, ਐਂਡ ਮੈਂ ਰਹਿੰਦਾ ਵਾ ਨਿਊਜ਼ੀਲੈਂਡ ਦੇ ਵਿੱਚ। ਅਤੇ ਮੈਂ ਵੀਡੀਓ ਬਣਾਉਂਦਾ ਵਾ ਵਧੀਆ ਪਲੇਸ ਦੀ, ਵਧੀਆ ਬੀਚ ਦੀ, ਸੋਹਣੀ ਜਗ੍ਹਾ ਦੀ ਤੁਹਾਨੂੰ ਦਿਖਾਉਂਦਾ ਵਾਂ। ਅਤੇ ਕੈਂਪਿੰਗ ਕਰਦਾ ਵਾਂ, ਫਿਸ਼ਿੰਗ ਕਰਦਾ ਵਾਂ, ਅਤੇ ਹੁਣ ਆਪਾਂ ਹੰਟਿੰਗ ਵੀ ਕਰਿਆ ਕਰਨੀ ਆ। ਸੋ ਵਾਚ ਮਾਈ ਵੀਡੀਓ ਐਂਡ ਯੂ ਸ਼ੁੱਡ ਡੂ ਸਮਥਿੰਗ ਇਨ ਯੋਰ ਲਾਈਫ ਔਨ ਦ ਵੀਕਐਂਡਸ। ਡੋਂਟ ਵਰਕ ਹਾਰਡ, ਡੋਂਟ ਵਰਕ 7 days. Just give a time to yourself and do something. My video ਬਣਾਉਣ ਦਾ, ਮੇਰੀ ਵੀਡੀਓ ਬਣਾਉਣ ਦਾ ਮੋਟਿਵ ਇੱਕੋ ਹੀ ਹੁੰਦਾ ਵਾ। ਸੋ ਮੈਂ ਵੀਡੀਓ ਇਸੇ ਕਰਕੇ ਬਣਾਉਂਦਾ ਵਾ ਕਿ ਮੇਰੀ ਕਮਿਊਨਿਟੀ, ਮੇਰੇ ਲੋਕਾਂ ਨੂੰ ਪਤਾ ਲੱਗੇ ਕਿ ਆਪਾਂ ਕੀ ਕੁਛ ਕਰ ਸਕਦੇ ਨਿਊਜ਼ੀਲੈਂਡ ਦੇ ਵਿੱਚ ਐਜ਼ ਏ ਹੌਬੀ। ਜ਼ਰੂਰੀ ਨਹੀਂ ਕਿ ਆਪਾਂ 7 ਦਿਨ ਕੰਮ ਹੀ ਕਰਨਾ ਵਾ, ਆਪਾਂ ਕੈਂਪਿੰਗ ਵੀ ਕਰ ਸਕਦੇ ਹਾਂ, ਫਿਸ਼ਿੰਗ, whatever you want, do it, enjoy your life. Life is too short.
ਸੋ ਪਲੀਜ਼ ਸਬਸਕ੍ਰਾਈਬ ਮਾਈ ਚੈਨਲ, ਲਾਈਕ ਮਾਈ ਵੀਡੀਓ। ਮਿਲਦੇ ਹਾਂ ਆਪਾਂ ਨਵੀਂ ਜਗ੍ਹਾ ਤੇ ਕਿਤੇ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਤਾਂ ਬਹੁਤ ਛੋਟੀ ਆ। I just come here for peace, not for the camping, not for fishing, not for hunting, just for peace। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਤੇ ਬਾਏ ਬਾਏ।